सत श्री अकाल दोस्तों, तुहाडा सारयां दा इक बार फिर तो आई न्यूज़ पंजाब दीआं खबरां विच स्वागत है। तुसीं इत्थे हर खबर एक एक करके विस्तार विच जाणोगे, पर उस तो पहला तुहानूं सब नूं इक बेनती है कि इस वीडियो नूं लाइक करो अते पूरा जरूर देखो। आओ जाणीए अज दी पहली वड्डी खबर। पंजाब विच स्कूल फीसां दे मामले संबंधी सुनवाई शुक्रवार तक टली। जी हां, दस दईए कि पंजाब विच निजी स्कूलां दी फीस संबंधी सिंगल बेंच दे फैसले खिलाफ पंजाब सरकार अते मापिआं दीआं अपीलां ते बुधवार नूं भी सुनवाई नहीं हो सकी। बेंच विच शामिल जस्टिस गिरीश अग्निहोत्री ने सुनवाई तो साफ इनकार कर दिता। उन्हां कहा कि ओह इस मामले विच शामिल कुछ स्कूलां दी पैरवी कर चुके हन। हाईकोर्ट विच सुनवाई 17 जुलाई तक मुलतवी कर दिती गई है। जिक्रयोग है कि 30 जून दे फैसले विच हाई कोर्ट दे इकेरे जज ने प्राइवेट स्कूलां नूं असरदार ढंग नाल हरेक तरह दी फीस इकत्र करन दी राहत दिती सी, भावें कि इन्हां स्कूलां ने ऑनलाइन सिक्ख्या क्लासां दी पेशकश कीती जां नहीं। मुख्यमंत्री कैप्टन अमरिंदर सिंह भी प्राइवेट स्कूलां द्वारा कोविड दौरान बंद दे मद्देनजर ऑनलाइन जां ऑफलाइन क्लासां ना लाउण दे बावजूद फीसां वसूलण ते चिंता जाहर कर चुके हन। इह मसला बुधवार नूं मंत्री मंडल दी मीटिंग दौरान भी विचारिया गया सी। जलंधर विच अज सब तो वध कोरोना केस आए सामने। 84 नवे मरीजा नाल 1400 तो पार पहुंचिया अंकड़ा। जी हां, दस दईए कि जलंधर शहर विच हुण तक सब तो वध अज कोरोना पॉजिटिव आए हन। बुधवार नूं कोरोना दे 84 नवे केस आए हन। हुण जलंधर विच कोरोना मरीजा दा अंकड़ा 1400 पार हो गया है। उधर जिला बरनाला विच 2 नवे कोरोना पॉजिटिव केस आए हन। इन्हां विचों इक कुवैत तो वापस परतिया सी, ओह पहलां तो ही आइसोलेशन विच सी। दूसरा बंगाल तो वापस परतिया मजदूर जेड़ा अपने घर विच आइसोलेशन विच सी। एह दोवें मरीज आइसोलेशन केंद्र विखे दाखल कीते हन। बरनाला विच हुण तक कुल मरीज 79 हो गए हन, जिन्हां विचों 2 दी मौत हो गई है। 64 तंदरुस्त हो गए हन, जदकि एक्टिव केसां दी गिणती 13 है। मुकेश अंबानी ने किया यह वड्डा ऐलान। भारत विच 5G सर्विस शुरू करेगा जियो। रिलायंस इंडस्ट्री दे चेयरमैन मुकेश अंबानी ने 5G नूं लैके वड्डा ऐलान किया है। रिलायंस इंडस्ट्री दे 43वें AGM विच अंबानी भारत समेत अमरीका, UK, कनेडा, जापान, होंगकोंग सने पूरी दुनिया नूं वर्चुअली संबोधित कर रहे हन। उन्हां इस दौरान ऐलान किया है कि जियो भारत विच 5G सेवा शुरू करेगा। मुकेश अंबानी ने निवेशकां दा स्वागत किया। उन्हां कहा कि गूगल जियो प्लेटफॉर्म्स विच 7.7% दी हिस्सेदारी 33,737 करोड़ रुपए विच खरीदेगी। उन्हां कहा कि आने वाले समय विच जियो डिजिटल लाइफलाइन बनेगी। यह मोबाइल ब्रॉडबैंड, जियो फाइबर, जियो एंटरप्राइज, स्मॉल एंटरप्राइज लई ब्रॉडबैंड राही संभव हो सकेगा। सोनू सूद लिखणगे अपने संघर्ष तो लैके प्रवासी मजदूरां दी मदद ते किताब। जी हां, दस दईए कि लॉकडाउन दौरान वख-वख सूबयां विच प्रवासी मजदूरां नूं उनां दे घर पहुंचाउण वाले बॉलीवुड अदाकार सोनू सूद इक किताब लिखण जा रहे हन। इस किताब दे विच सोनू सूद अपनी जिंदगी दे संघर्ष दे नाल नाल प्रवासी मजदूरां नूं उनां दे घर पहुंचाउण दे अपने तजर्बे नूं विस्तार नाल लिखणगे। सोनू सूद ने इक न्यूज़ चैनल नाल गल्लबात कर हुए कहा कि ओह अपनी इस किताब विच अपने पंजाब तो मुंबई तक दे सफर बारे लिखणगे। इस दौरान केड़ियां-केड़ियां मुश्किलां दा उन्हां नूं सामना करना पिया, केड़े-केड़े लोकां नाल उन्हां दी मुलाकात हुई ते एक्टर बनन लई उन्हां नूं किन्ना संघर्ष करना पिया ते नाल ही साउथ फिल्मां विच काम मिलण बारे भी सोनू सूद अपनी इस किताब विच लिखणगे। पटियाला टोल प्लाजा कामियां ने कंपनी ते लाए वड्डे दोष, दित्ती धरने दी चेतावनी। जी हां, दस दईए कि नैशनल हाईवे अथॉरिटी ऑफ इंडिया दे अधीन पैंदे टोल प्लाजा कामियां दीआं हक्की मंगां संबंधी बैठक पेंड टोल प्लाजा वर्कर यूनियन दे प्रधान जगवंत सिंह दी अगवाई हेठ होई। इस बैठक विच टोल प्लाजा वर्करस यूनियन पंजाब सीटू दे वाइस प्रधान दर्शन सिंह लाडी उचेचे तौर ते पहुंचे। उन्हां पत्रकारां नाल गल्लबात करदिआं
ਕਿਹਾ ਕਿ ਪਿੰਡ ਟੋਲ ਪਲਾਜ਼ਾ ਚਲਾ ਰਹੀ ਜੈ ਸਿੰਘ ਟੋਲ ਪਲਾਜ਼ਾ ਕੰਪਨੀ ਕਾਮਿਆਂ ਦਾ ਆਰਥਿਕ ਸ਼ੋਸ਼ਣ ਅਤੇ ਧੱਕੇਸ਼ਾਹੀ ਕਰ ਰਹੀ ਹੈ। ਹੱਕੀ ਅਤੇ ਕਿਰਤ ਕਾਨੂੰਨੀ ਮੰਗਾਂ ਮੰਗਣ ਵਾਲੇ ਕਾਮਿਆਂ ਨੂੰ ਤੰਗ ਪਰੇਸ਼ਾਨ ਕਰਕੇ ਕੰਮ ਤੋਂ ਹਟਾਇਆ ਜਾ ਰਿਹਾ ਹੈ। ਦੂਜੇ ਪਾਸੇ ਟੋਲ ਕੰਪਨੀ ਸਰਕਾਰ ਦੀਆਂ ਅੱਖਾਂ ਵਿੱਚ ਘੱਟਾ ਪਾ ਚੋਰੀ ਕਰਨ ਵਾਲੇ ਚਹੇਤਿਆਂ ਦਾ ਪੱਖ ਪੂਰ ਰਹੀ ਹੈ। ਕਾਮਿਆਂ ਨੂੰ PF ਵੈਲਫੇਅਰ, ESI ਅਤੇ ਬੋਨਸ ਵਰਗੀਆਂ ਜ਼ਰੂਰੀ ਸਹੂਲਤਾਂ ਤੋਂ ਵਾਂਝੇ ਰੱਖਿਆ ਜਾ ਰਿਹਾ ਹੈ ਅਤੇ ਕਈ ਕਾਮਿਆਂ ਤੋਂ ਧੱਕੇ ਨਾਲ 12-12 ਘੰਟੇ ਕੰਮ ਲਿਆ ਜਾਂਦਾ ਹੈ ਪਰ ਤਨਖਾਹ 8 ਘੰਟੇ ਦੀ ਵੀ ਪੂਰੀ ਨਹੀਂ ਦਿੱਤੀ ਜਾ ਰਹੀ। ਕਈ ਦੇਸ਼ਾਂ ਵੱਲੋਂ ਲਗਾਈਆਂ ਪਾਬੰਦੀਆਂ ਤੇ ਬੁਖਲਾਏ ਚੀਨ ਨੇ ਦਿੱਤੀ ਧਮਕੀ, ਪੂਰੀ ਦੁਨੀਆ ਅੰਜਾਮ ਭੁਗਤਣ ਲਈ ਰਹੇ ਤਿਆਰ। ਜੀ ਹਾਂ, ਦੱਸ ਦਈਏ ਕਿ ਦੁਨੀਆ ਦੇ ਕਈ ਦੇਸ਼ਾਂ ਵੱਲੋਂ ਟਿਕਟੋਕ ਅਤੇ ਹੁਵਾਵੇਈ ਵਰਗੀਆਂ ਚੀਨੀ ਕੰਪਨੀਆਂ ਖਿਲਾਫ ਕੀਤੀ ਜਾ ਰਹੀ ਕਾਰਵਾਈ ਤੇ ਚੀਨ ਨੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਚੀਨੀ ਸਰਕਾਰ ਨੇ ਅਮਰੀਕਾ ਤੇ ਨਿਸ਼ਾਨਾ ਬਿੰਨਦੇ ਹੋਏ ਕਿਹਾ ਹੈ ਕਿ ਉਹ ਆਪਣੇ ਦੇਸ਼ ਦੀਆਂ ਕੰਪਨੀਆਂ ਦੇ ਹਿੱਤਾਂ ਦੀ ਰੱਖਿਆ ਲਈ ਜ਼ਰੂਰੀ ਕਦਮ ਚੁੱਕੇਗੀ ਅਤੇ ਜੋ ਦੇਸ਼ ਝੂਠੀ ਅਫਵਾਹਾਂ ਫੈਲਾ ਰਹੇ ਹਨ ਉਹਨਾਂ ਨੂੰ ਵੀ ਸਬਕ ਸਿਖਾਏਗੀ। ਚੀਨ ਨੇ ਕਿਹਾ ਇਸ ਦਾ ਅੰਜਾਮ ਪੂਰੀ ਦੁਨੀਆ ਨੂੰ ਭੁਗਤਣਾ ਪੈ ਸਕਦਾ ਹੈ। ਦਰਅਸਲ ਬ੍ਰਿਟੇਨ ਨੇ ਮੰਗਲਵਾਰ ਨੂੰ ਹੁਵਾਵੇਈ ਤੇ ਭਵਿੱਖ ਵਿੱਚ 5G ਨੈੱਟਵਰਕ ਵਿੱਚ ਸ਼ਾਮਲ ਹੋਣ ਤੇ ਪਾਬੰਦੀ ਲਗਾ ਦਿੱਤੀ ਹੈ, ਜਿਸ ਦਾ ਸਵਾਗਤ ਅਮਰੀਕਾ ਨੇ ਵੀ ਕੀਤਾ ਹੈ। ਬ੍ਰਿਟੇਨ ਨੇ 2027 ਤੱਕ ਦੇਸ਼ ਦੇ 5G ਨੈੱਟਵਰਕ ਨੂੰ ਹੁਵਾਵੇਈ ਮੁਕਤ ਬਣਾਉਣ ਦੀ ਘੋਸ਼ਣਾ ਕੀਤੀ ਹੈ। ਅਮਰੀਕਾ ਅਤੇ ਚੀਨ ਵਿਚਾਲੇ ਕਈ ਮੁੱਦਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਤਣਾਅ ਬਣਿਆ ਹੋਇਆ ਹੈ। ਚੀਨੀ ਵਣਜ ਮੰਤਰਾਲਾ ਨੇ ਅਮਰੀਕਾ ਸਰਕਾਰ ਤੇ ਚੀਨ ਦੇ ਮਾਮਲਿਆਂ ਵਿੱਚ ਦਖਲ ਅੰਦਾਜ਼ੀ ਕਰਨ ਦਾ ਇਲਜ਼ਾਮ ਲਗਾਇਆ ਅਤੇ ਕਿਹਾ ਕਿ ਵਾਸ਼ਿੰਗਟਨ ਚੀਨ ਦੀਆਂ ਕੰਪਨੀਆਂ ਦੇ ਦਮਨ ਲਈ ਮਨੁੱਖੀ ਅਧਿਕਾਰਾਂ ਦੀਆਂ ਸ਼ਿਕਾਇਤਾਂ ਦਾ ਇਸਤੇਮਾਲ ਕਰ ਰਿਹਾ ਹੈ। ਆਪ ਨੇਤਾ ਹਰਪਾਲ ਚੀਮਾ ਖਿਲਾਫ ਅਪਰਾਧਿਕ ਸ਼ਿਕਾਇਤ ਦਰਜ, ਜਾਣੋ ਕੀ ਹੈ ਕਾਰਨ। ਜੀ ਹਾਂ, ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਦੀਆਂ ਮੁਸ਼ਕਲਾਂ ਹੋਰ ਵੱਧ ਗਈਆਂ ਹਨ ਕਿਉਂਕਿ ਮੋਗਾ ਤੋਂ ਵਿਧਾਇਕ ਹਰਜੋਤ ਕਮਲ ਵੱਲੋਂ ਹਰਪਾਲ ਚੀਮਾ ਖਿਲਾਫ ਅਪਰਾਧਿਕ ਸ਼ਿਕਾਇਤ ਦਰਜ ਕਰਾਈ ਗਈ ਹੈ। ਮੋਗਾ ਦੇ ਵਿਧਾਇਕ ਦਾ ਕਹਿਣਾ ਹੈ ਕਿ ਹਰਪਾਲ ਚੀਮਾ ਵੱਲੋਂ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਤੇ ਰਾਸ਼ਟਰੀ ਮਾਰਗ 105B ਨੂੰ ਲੈ ਕੇ ਦੋਸ਼ ਲਾਏ ਗਏ ਸਨ, ਜਿਸ ਕਾਰਨ ਉਹਨਾਂ ਦਾ ਅਕਸ ਖਰਾਬ ਹੋਇਆ ਹੈ। ਹਰਜੋਤ ਕਮਲ ਵੱਲੋਂ IPS ਦੀ ਧਾਰਾ 499, 500 ਅਤੇ ਨਾਲ ਹੀ IT ਐਕਟ 66A ਤਹਿਤ ਉਕਤ ਸ਼ਿਕਾਇਤ ਦਰਜ ਕਰਾਈ ਗਈ ਹੈ। ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਵਿਧਾਇਕ ਵੱਲੋਂ ਹਰਪਾਲ ਚੀਮਾ ਨੂੰ ਕਾਨੂੰਨੀ ਨੋਟਿਸ ਭੇਜਿਆ ਗਿਆ ਸੀ ਪਰ ਹਰਪਾਲ ਚੀਮਾ ਵੱਲੋਂ ਨੋਟਿਸ ਦਾ ਜਵਾਬ ਨਹੀਂ ਦਿੱਤਾ ਗਿਆ। ਚੀਨ ਨੂੰ ਇੱਕ ਹੋਰ ਵੱਡਾ ਝਟਕਾ, ਅਮਰੀਕਾ ਤੋਂ ਬਾਅਦ ਬ੍ਰਿਟੇਨ ਨੇ ਚੁੱਕਿਆ ਇਹ ਕਦਮ। ਜੀ ਹਾਂ, ਦੱਸ ਦਈਏ ਕਿ ਬ੍ਰਿਟੇਨ ਨੇ ਮੰਗਲਵਾਰ ਨੂੰ ਵੱਧ ਰਹੇ ਅਮਰੀਕੀ ਦਬਾਅ ਵੱਲ ਝੁਕਦਿਆਂ ਬੀਜਿੰਗ ਤੋਂ ਬਦਲਾ ਲੈਣ ਦੀ ਚੇਤਾਵਨੀ ਦੇ ਬਾਵਜੂਦ ਚੀਨੀ ਦੂਰ ਸੰਚਾਰ ਹੁਵਾਵੇਈ ਨੂੰ ਆਪਣੇ 5G ਨੈੱਟਵਰਕ ਤੋਂ ਹਟਾਉਣ ਦਾ ਆਦੇਸ਼ ਦਿੱਤਾ। ਜਾਣਕਾਰੀ ਅਨੁਸਾਰ ਚੀਨ ਦਾ ਹੁਵਾਵੇਈ 2027 ਦੇ ਅੰਤ ਤੱਕ UK ਦੇ 5G ਨੈੱਟਵਰਕ ਤੋਂ ਪੂਰੀ ਤਰ੍ਹਾਂ ਹਟਾ ਦਿੱਤਾ ਜਾਵੇਗਾ। ਬ੍ਰਿਟੇਨ ਦੇ ਨੈਸ਼ਨਲ ਸਾਈਬਰ ਸਿਕਿਉਰਿਟੀ ਸੈਂਟਰ ਦੇ ਹੁਵਾਵੇਈ ਤੇ ਅਮਰੀਕੀ ਪਾਬੰਦੀਆਂ ਦੇ ਪ੍ਰਭਾਵਾਂ ਦੀ ਸਮੀਖਿਆ ਕਰਨ ਤੋਂ ਬਾਅਦ ਮੰਗਲਵਾਰ ਨੂੰ ਸਰਕਾਰ ਨੇ ਇਹ ਐਲਾਨ ਕੀਤਾ। ਸਚਿਨ ਪਾਇਲਟ ਨੇ ਰਾਹੁਲ ਗਾਂਧੀ ਵੱਲੋਂ ਮੁੱਖ ਮੰਤਰੀ ਬਣਾਉਣ ਦਾ ਆਫਰ ਠੁਕਰਾਇਆ। ਜੀ ਹਾਂ, ਦੱਸ ਦਈਏ ਕਿ ਰਾਜਸਥਾਨ ਵਿੱਚ ਰਾਜਨੀਤਿਕ ਹਲਚਲ ਅਜੇ ਵੀ ਜਾਰੀ ਹੈ। ਕਈ ਦਿਨਾਂ ਦੀ ਖਿਚਾਈ ਤੋਂ ਬਾਅਦ ਕਾਂਗਰਸ ਨੇ ਸਚਿਨ ਪਾਇਲਟ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਹੈ। ਸਚਿਨ ਪਾਇਲਟ ਨੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਅਤੇ ਅੱਗੇ ਦੀਆਂ ਰਣਨੀਤੀਆਂ ਬਣਾ ਰਹੇ ਹਨ। ਇਸ ਦੌਰਾਨ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਗਾਂਧੀ ਪਰਿਵਾਰ ਅਤੇ ਪਾਰਟੀ ਦੇ ਬਹੁਤ ਸਾਰੇ ਸੀਨੀਅਰ ਨੇਤਾ ਸਚਿਨ ਪਾਇਲਟ ਨੂੰ ਕਿਸੇ ਹੋਰ ਪਾਰਟੀ ਵਿੱਚ ਨਹੀਂ ਜਾਣ ਦੇਣਾ ਚਾਹੁੰਦੇ ਸੀ। ਗਾਂਧੀ ਪਰਿਵਾਰ ਨੇ ਵੀ ਇਸ ਲਈ ਹਰ ਸੰਭਵ ਕੋਸ਼ਿਸ਼ ਕੀਤੀ। ਜਾਣਕਾਰੀ ਅਨੁਸਾਰ ਰਾਹੁਲ ਗਾਂਧੀ ਨੇ ਸਚਿਨ ਪਾਇਲਟ ਨੂੰ ਆਖਰੀ 18 ਮਹੀਨਿਆਂ ਲਈ ਮੁੱਖ ਮੰਤਰੀ ਬਣਾਉਣ ਦਾ ਵਾਅਦਾ ਕੀਤਾ ਸੀ। ਰਾਹੁਲ ਗਾਂਧੀ ਨੇ ਸਚਿਨ ਪਾਇਲਟ ਨੂੰ ਕਿਹਾ ਕਿ ਫਿਲਹਾਲ ਮੁੱਖ ਮੰਤਰੀ ਦਾ ਅਹੁਦਾ ਦੇਣਾ ਬਹੁਤ ਮੁਸ਼ਕਲ ਹੈ ਪਰ ਅੰਤ ਵਿੱਚ 18 ਮਹੀਨੇ ਤੁਹਾਨੂੰ ਰਾਜਸਥਾਨ ਦਾ ਮੁੱਖ ਮੰਤਰੀ ਬਣਾਇਆ ਜਾਵੇਗਾ, ਇਹ ਮੇਰਾ ਵਾਅਦਾ ਹੈ। ਪਰ ਪਾਇਲਟ ਇੰਨੇ ਨਾਰਾਜ਼ ਸੀ ਕਿ ਉਹ ਇਸ ਵਾਅਦੇ ਤੋਂ ਬਾਅਦ ਵੀ ਸਹਿਮਤ ਨਹੀਂ ਹੋਏ।
ਸੰਗਰੂਰ ਅਦਾਲਤ ਵੱਲੋਂ ਸਿੱਧੂ ਮੂਸੇਵਾਲਾ ਨੂੰ ਮਿਲੀ ਵੱਡੀ ਰਾਹਤ। ਜੀ ਹਾਂ, ਦੱਸ ਦਈਏ ਕਿ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਨੂੰ ਸੰਗਰੂਰ ਅਦਾਲਤ ਨੇ ਪੱਕੀ ਜ਼ਮਾਨਤ ਦੇ ਦਿੱਤੀ ਹੈ। ਸਿੱਧੂ ਖਿਲਾਫ ਆਰਮਸ ਐਕਟ ਦੇ ਤਹਿਤ ਮਾਮਲਾ ਦਰਜ ਸੀ, ਜਿਸ ਵਿੱਚ ਉਸਨੂੰ ਪਹਿਲਾਂ ਹੀ ਅਗਾਊਂ ਜ਼ਮਾਨਤ ਮਿਲ ਗਈ ਸੀ ਅਤੇ ਅੱਜ ਅਦਾਲਤ ਨੇ ਉਸਨੂੰ ਵੱਡੀ ਰਾਹਤ ਦੇ ਦਿੱਤੀ ਹੈ। ਸਿੱਧੂ ਦੇ ਵਕੀਲ ਗਗਨਦੀਪ ਦਾ ਕਹਿਣਾ ਹੈ ਕਿ ਸਿੱਧੂ ਨੇ ਪੁਲਿਸ ਜਾਂਚ ਵਿੱਚ ਪੂਰਾ ਸਹਿਯੋਗ ਦਿੱਤਾ ਹੈ, ਜਿਸ ਦੇ ਕਾਰਨ ਉਸਨੂੰ ਅਦਾਲਤ ਨੇ ਪੱਕੀ ਜ਼ਮਾਨਤ ਦੇ ਦਿੱਤੀ ਗਈ ਹੈ। ਦੱਸ ਦਈਏ ਕਿ 4 ਮਈ ਨੂੰ ਬਡਬਰ ਵਿੱਚ ਫਾਇਰਿੰਗ ਰੇਂਜ ਤੇ ਗਾਇਕ ਦੀ ਸ਼ੂਟਿੰਗ ਕਰਨ ਦਾ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ। ਇਸ ਤੋਂ ਬਾਅਦ ਪੁਲਿਸ ਨੇ ਸਿੱਧੂ ਮੂਸੇਵਾਲਾ ਤੇ 5 ਪੁਲਿਸ ਮੁਲਾਜ਼ਮਾਂ ਅਤੇ 3 ਹੋਰਾਂ ਦੇ ਖਿਲਾਫ IPS ਦੀ ਧਾਰਾ 188 ਤੇ ਆਫਤ ਪ੍ਰਬੰਧਨ ਐਕਟ ਤਹਿਤ ਮਾਮਲਾ ਦਰਜ ਕੀਤਾ ਸੀ। ਦੋਸਤੋ, ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।